ਕੇਸਰੀ ਵਿਰਾਸਤ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ। ਜਿਵੇਂ ਤੁਸੀਂ ਜਾਣਦੇ ਹੋ ਕਿ ਤਬਲੀਗ ਦਾ ਮਰਕਜ਼ ਬਹੁਤ ਜ਼ਿਆਦਾ ਚਰਚਾ ਵਿੱਚ ਹੈ, ਕੋਰੋਨਾ ਵਾਇਰਸ ਦੇ ਉੱਤੇ ਇਹਦੇ ਕੀ ਪ੍ਰਭਾਵ ਨੇ, ਇਹਦੇ ਵਾਸਤੇ ਤਬਲੀਗ ਕੀ ਚੀਜ਼ ਹੈ, ਇਹਦੇ ਬਹੁਤ ਵੱਡੇ ਜਿਹੜੇ ਅੱਜ ਖੁਲਾਸੇ ਅਸੀਂ ਕਰਨ ਜਾ ਰਹੇ ਹਾਂ ਅਰਜੁਨ ਸ਼ਰਮਾ ਜੀ ਦੇ ਨਾਲ। ਸ਼ਰਮਾ ਜੀ, ਪਹਿਲਾਂ ਤੁਹਾਡਾ ਹਾਰਦਿਕ ਸਵਾਗਤ ਜੀ। ਥੈਂਕ ਯੂ ਸਰ। ਹਾਂ ਸ਼ਰਮਾ ਜੀ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜਿਹੜਾ ਇਹ ਤਬਲੀਗ ਦਾ ਮਰਕਜ਼ ਹੈ, ਇਹਦੇ ਤੋਂ ਜਿਹੜੇ ਪੇਸ਼ੈਂਟ ਸਾਹਮਣੇ ਆਏ ਨੇ ਉਹਨਾਂ ਨੂੰ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਹੋ, ਉਹ ਦੱਸੋ। ਪੇਸ਼ੈਂਟਸ ਨੂੰ ਹੀ ਕਹਿ ਸਕਦੇ, ਹੁਣ ਤਾਂ ਜੋ ਜਿਸ ਤਰੀਕੇ ਦੇ ਹਾਲਾਤ ਔਰ ਅਨਾਲਿਸਿਸ ਆਏ ਹੈ, ਉਹ ਤਾਂ ਇੱਕ ਕਿਸਮ ਦੇ ਜਿੰਦਾ ਬੰਬ ਲੱਗ ਰਹੇ ਆ ਜੀ, ਜਿਹੜੇ ਕਿ ਸੁਸਾਇਟੀ ਵਿੱਚ ਜਾ ਕੇ ਵਿਸਫੋਟ ਕਰਨ ਦੀ ਤਿਆਰੀ ਕਰਦੇ, ਕਰਨ ਦੀ ਮਾਨਸਿਕਤਾ ਵਿੱਚ ਪਹੁੰਚਣ ਲੱਗਦੇ ਬੰਦੇ। ਧਾਰਮਿਕ ਨਾਮ, ਧਾਰਮਿਕ ਕੰਮ ਦੀ ਆੜ ਔਰ ਐਡਾ ਵੱਡਾ ਗੁਨਾਹ ਜਿਹੜਾ ਉਹਨਾਂ ਲੋਕਾਂ ਨੇ ਕੀਤਾ ਹੈ, ਇਹ ਕਦੀ ਬਖਸ਼ਿਆ ਨਹੀਂ ਜਾ ਸਕਦਾ। ਕਿਉਂਕਿ ਧਰਮ ਤਾਂ ਆਪਸ ਜੋੜਦਾ ਹੈ, ਧਰਮ ਤਾਂ ਬਚਣ ਦੀ ਰਾਹ ਦੱਸਦਾ ਹੈ। ਧਰਮ ਕਦੀ ਵੀ ਕਿਸੇ ਵੀ ਫਿਰਕੇ ਨੂੰ ਜਾਂ ਦੇਸ਼ ਨੂੰ ਮੁਸ਼ਕਿਲ ਹਾਲਾਤ 'ਚ ਪਾਉਣ ਵਾਲੀ ਜਿਹੜੀ ਘਟਨਾਵਾਂ ਹੈ, ਦੁਰਘਟਨਾਵਾਂ, ਉਹਦਾ ਕਦੀ ਵੀ ਜ਼ਿੰਮੇਦਾਰ ਜਾਂ ਉਹਦਾ ਹਿੱਸਾ ਨਹੀਂ ਬਣਦਾ। ਤੁਸੀਂ ਦੇਖੋ ਕਿ ਪੂਰੀ ਦੁਨੀਆ 'ਚ ਕੋਰੋਨਾ ਵਾਇਰਸ ਦਾ ਜਿਹੜਾ ਜ਼ਹਿਰ ਔਰ ਜਿਹੜਾ ਕਹਿਰ ਫੈਲ ਰਿਹਾ ਸੀ, ਉਹਨੇ ਕਈ ਹੱਦ ਤੱਕ ਪੂਰੀ ਦੁਨੀਆ ਨੂੰ ਪ੍ਰਭਾਵਿਤ ਕੀਤਾ। ਤੁਸੀਂ ਦੇਖੋ ਅੱਜ ਦੀ ਜਿਹੜੀ ਅੰਕੜੇ ਹੈ ਉਹਦੇ ਹਿਸਾਬ ਨਾਲ ਅਮਰੀਕਾ 2 ਲੱਖ ਪੇਸ਼ੈਂਟਸ ਕ੍ਰੋਸ ਕਰ ਚੁੱਕਾ, 40,000 ਦੇ ਆਸ ਪਾਸ ਦੀ ਗਿਣਤੀ ਹੈ ਮਰਨ ਵਾਲਿਆਂ ਦੀ, ਔਰ ਬਹੁਤ ਬੁਰੇ ਹਾਲਾਤ ਨੇ। ਆਲਮ ਬੜਾ ਸੰਜੀਦਾ ਨਹੀਂ ਹੈ, ਬਹੁਤ ਗਮਜ਼ਦਾ ਹੈ। ਔਰ ਇਹਦੇ ਵਿੱਚ ਭਾਰਤ ਦੀ ਸਰਕਾਰ ਨੇ ਜਿਸ ਤਰੀਕੇ ਨਾਲ ਇਸ ਵਾਇਰਸ ਨੂੰ ਫੈਲਣ ਤੋਂ ਰੋਕਣ ਲਈ ਸਾਰੇ ਇੰਤਜ਼ਾਮ ਕੀਤੇ, ਲੋਕਡਾਊਨ ਕੀਤਾ, ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਲਈ ਮਜਬੂਰ ਵੀ ਕੀਤਾ, ਬੇਨਤੀਆਂ ਵੀ ਕੀਤੀਆਂ, ਹਰ ਤਰ੍ਹਾਂ ਦੀ ਰਸਦ ਰਾਸ਼ਨ ਪਹੁੰਚਾਉਣ ਲਈ ਐਕਟੀਵੇਟ ਕੀਤਾ, ਸਾਰਾ ਸਿਸਟਮ ਕੰਮ ਕਰ ਰਿਹਾ ਸੀ ਔਰ ਸਾਡੇ ਕੰਟਰੋਲ ਦੇ ਵਿੱਚ ਚੱਲ ਰਿਹਾ ਸੀ ਸਾਰਾ ਕੁਝ। ਭਾਰਤ ਸਰਕਾਰ ਦੇ ਕੋਰੋਨਾ ਵਾਇਰਸ ਵਾਲਾ ਸਾਰਾ ਸਿਲਸਿਲਾ ਜਿਹੜਾ ਸੀ ਉਹ ਕਾਫੀ ਹੱਦ ਤੱਕ ਕੰਟਰੋਲ ਵਿੱਚ ਸੀ, ਲੇਕਿਨ ਇਹ ਅਚਾਨਕ ਹੀ ਇਹ ਜਿਹੜਾ ਤਬਲੀਗ ਵਾਲਾ ਜਿਹੜਾ ਮਸਲਾ ਸਾਹਮਣੇ ਆਇਆ, ਇਹਦੇ ਨਾਲ ਯਕਦਮ ਅਸੀਂ ਬਹੁਤ ਜ਼ਿਆਦਾ ਡਿਸਟਰਬ ਹੋ ਗਏ ਹਾਂ। ਔਰ ਜਿੰਨਾ ਪਿਛਲੇ 20 ਦਿਨ ਦੇ 25 ਦਿਨ ਦੇ ਵਿੱਚ ਕੇਸਿਸ ਸੀ, ਲਗਭਗ ਉਹਦਾ 50% ਜਿਹੜਾ ਸੀ ਉਹ 1 ਦਿਨ ਦੇ ਵਿੱਚ ਹੀ ਅੰਕੜਾ ਨਿਕਲ ਆਇਆ। ਇਸ ਦਾ ਅਸਰ ਦੇਸ਼ ਵਿਦੇਸ਼ ਵਿੱਚ ਫੈਲਿਆ ਹੋਇਆ, ਹਰ ਸਟੇਟ ਪਰੇਸ਼ਾਨ ਹੋ ਗਈ ਹੈ। ਔਰ ਇਸ ਤਰੀਕੇ ਨਾਲ ਇਹ ਨੈਟਵਰਕਿੰਗ ਕਰਕੇ ਬੰਦੇ ਨਿਕਲੇ ਹੈ ਵੀ ਇਹਨੂੰ ਕਿੱਥੋਂ ਕਿੱਥੋਂ ਲੱਭਿਆ ਜਾਏ। ਜਿਹੜੀਆਂ ਟ੍ਰੇਨਾਂ 'ਚ ਗਏ ਸੀ ਉਹ ਟ੍ਰੇਨਾਂ 'ਚ ਕੌਣ ਯਾਤਰੀ ਸੀ ਇਹ ਕਿੱਦਾਂ ਪਤਾ ਲੱਗੇਗਾ, ਜਦਕਿ ਟ੍ਰੇਨਾਂ ਨੂੰ ਤਾਂ ਬੰਦ ਹੋਈਆਂ ਨੂੰ ਵੀ 10 ਦਿਨ ਹੋ ਗਏ ਨੇ। ਅੱਛਾ ਜੀ, ਦੱਸੋ ਤਬਲੀਗ ਦੇ ਬਾਰੇ ਕੀ ਤੁਹਾਡੇ ਕੋਲ ਇਨਪੁੱਟਸ ਨੇ, ਇਹਦੇ ਬਾਰੇ ਨਵੇਂ ਕੀ ਖੁਲਾਸੇ ਨੇ, ਆਪਾਂ ਉਹ ਦਰਸ਼ਕਾਂ ਨਾਲ ਜ਼ਰੂਰ ਸਾਂਝੇ ਕਰੀਏ। ਇਹਦੇ ਖੁਲਾਸੇ ਬੜੇ ਪੁਰਾਣੇ ਨੇ ਲੇਕਿਨ ਉਹ ਨਵੇਂ ਸੰਦਰਭਾਂ ਵਿੱਚ ਦੇਖੇ ਜਾ ਸਕਦੇ ਆ ਜੀ। ਮਸਲਨ ਤਬਲੀਗ ਵਾਸਤੇ ਵਿਕੀਲੀਕਸ ਨੇ ਸੰਨ 2011 ਵਿੱਚ ਇੱਕ ਖੁਲਾਸਾ ਕੀਤਾ ਸੀ ਕਿ ਤਬਲੀਗ ਜਿਹਦਾ ਕਿ ਹੈੱਡਕੁਆਟਰ ਨਿਜ਼ਾਮੂਦੀਨ ਨਵੀਂ ਦਿੱਲੀ ਦੇ ਵਿੱਚ ਹੈ, ਇਹ ਅਲ ਕਾਇਦਾ ਨਾਲ ਜੁੜੀ ਹੋਈ ਇੱਕ ਸ਼ਾਖਾ ਹੈ ਜਿਹੜੀ ਅਲ ਕਾਇਦਾ ਵਾਸਤੇ ਰਿਕਰੂਟਮੈਂਟ ਕਰਨ ਵਾਸਤੇ ਫਸਲਾਂ ਤਿਆਰ ਕਰਦੀ ਹੈ। ਅੱਛਾ ਜੀ। ਇਸ ਤੋਂ ਇਲਾਵਾ ਪੂਰੀ ਦੁਨੀਆ ਵਿੱਚ ਸਪੇਨ ਤੋਂ ਲੈ ਕੇ ਇੰਗਲੈਂਡ ਦੇ ਵਿੱਚ ਜਿਹੜੇ ਤੁਹਾਨੂੰ ਯਾਦ ਹੋਏਗਾ ਵੀ ਇੱਕ ਟ੍ਰੇਨ ਦੇ ਸਟੇਸ਼ਨਾਂ 'ਤੇ ਸੀਰੀਜ਼ ਬੰਬ ਬਲਾਸਟ ਹੋਏ ਸੀ, ਜਿਹੜੀਆਂ ਅੰਡਰਗਰਾਊਂਡ ਔਰ ਸੁਰੰਗਾਂ ਦੇ ਵਿੱਚ ਵਿਸਫੋਟ ਹੋਏ ਸੀ ਟ੍ਰੇਨ ਦੇ ਰਸਤਿਆਂ ਦੇ ਵਿੱਚ, ਉਹਦੇ ਵਿੱਚ ਵੀ ਇਸ ਤਬਲੀਗ ਦੇ ਬੰਦਿਆਂ ਦਾ ਨਾਮ ਜੁੜਿਆ ਹੋਇਆ। ਲਸ਼ਕਰੇ ਤੋਇਬਾ ਦੇ ਕਈ ਇੱਦਾਂ ਦੇ ਅੱਤਵਾਦੀ ਬਾਅਦ 'ਚ ਹੋਏ, ਬੜੇ ਉੱਪਰ ਤੱਕ ਗਏ, ਜਿਨ੍ਹਾਂ ਨੇ ਇੱਥੇ ਆਏ, ਦਿੱਲੀ ਆਏ, ਰਹੇ, ਤਬਲੀਗ ਤੋਂ ਸ਼ਿਕਸ਼ਾ ਲਈ, ਇੱਥੋਂ ਪਾਕਿਸਤਾਨ ਫਲਾਈ ਕੀਤਾ ਔਰ ਪਾਕਿਸਤਾਨ ਤੋਂ ਦੂਜੇ ਪਾਸੇ ਨਿਕਲ ਗਏ।
ਇੱਕ ਨਹੀਂ ਹੈ, ਦਰਜਨਾ ਨਹੀਂ। ਇਹ ਇੰਨਾ ਅਗਰ ਪੁਰਾਣੇ ਖੁਲਾਸੇ ਨੇ ਕਿ ਸਰਕਾਰ ਦੇ ਧਿਆਨ ਵਿੱਚ ਨਹੀਂ ਹੈ, ਜੇ ਸਰਕਾਰ ਦੇ ਧਿਆਨ ਵਿੱਚ ਹੈ ਤਾਂ ਇਹ ਕਦਮ ਚੁੱਕਣ ਤੋਂ ਕਿਉਂ ਜਿਹੜਾ ਉਟਾਲਾ ਵੱਟਿਆ ਗਿਆ, ਕਿਉਂ ਨਹੀਂ ਇਹਨੂੰ ਸੰਜੀਦਗੀ ਨਾਲ ਲਿਆ ਗਿਆ ਕਿ ਇਹਦੇ 'ਚ ਕੋਈ ਧਰਮ ਦੀ ਆੜ ਆ ਗਈ, ਆੜੇ ਆ ਗਏ ਜਾਂ ਕੀ ਚੱਕਰ, ਕੀ ਸਮਝਦੇ ਹਾਂ? ਦੇਖੋ ਜੀ, ਧਰਮ ਦੀ ਆੜ ਦਾ ਜਿਸ ਤੱਕ ਸਵਾਲ ਹੈ ਤਾਂ ਹਰ ਧਰਮ ਦੇ ਮਾਮਲੇ ਦੇ ਵਿੱਚ ਸਰਕਾਰਾਂ ਮਜਬੂਰ ਹੋ ਜਾਂਦੀਆਂ, ਖਾਸ ਤੌਰ 'ਤੇ ਲੋਕਤੰਤਰ ਦੇਸ਼ਾਂ ਵਿੱਚ ਬੜੀ ਸਮੱਸਿਆ ਹੈ। ਹੁਣ ਤੁਸੀਂ ਦੇਖੋ ਕਿ ਅੱਜ ਤਬਲੀਗ ਦੇ ਇਸ ਚਿਹਰੇ ਦੇ ਸਾਹਮਣੇ ਆਉਣ ਦੇ ਬਾਵਜੂਦ ਬਹੁਤ ਸਾਰੇ ਲੋਕ ਐਸਾ ਬੋਲ ਰਹੇ ਆ ਕਿ ਦੇਖੋ ਜੀ ਤੁਸੀਂ ਤਾਂ ਮੁਸਲਮਾਨਾਂ ਨੂੰ ਨਿਸ਼ਾਨਾ ਬਣਾ ਰਹੇ ਹੋ। ਜੋ ਪਾਕਿਸਤਾਨ ਦੀ ਭਾਸ਼ਾ ਹੋਣੀ ਹੋ ਸਕਦੀ ਹੈ ਉਹ ਤਾਂ ਹਿੰਦੁਸਤਾਨ ਦੇ ਵਿੱਚ ਜਿਹੜੇ ਬੜੇ ਆਪਣੇ ਨੂੰ ਬੁੱਧੀਜੀਵੀ ਕਹਿੰਦੇ ਉਹ ਇਹਦੇ ਮਗਰ ਲੱਗ ਗਏ ਹੈ, ਇਹ ਟੁਕੜੇ ਟੁਕੜੇ ਗੈਂਗ ਜਿਹੜੇ ਤੁਰੇ ਫਿਰਦੇ ਹੈ ਇਹਨਾਂ ਨੇ ਤਾਂ ਕੰਮ ਹੀ ਪਕੜਿਆ ਹੈ। ਇਹ ਤਾਂ ਉਹ ਇੱਕ ਕੁੜੀ ਜਿਹੜੀ ਆਈ ਸੀ ਐਕਟਰਸ, ਉਹ ਜਿਹਦੇ ਨਾਲ ਸੰਪਰਕ 'ਚ ਤਾਂ ਲੋਕ ਬਹੁਤ ਹੈ ਲੇਕਿਨ ਕੋਈ ਵੀ ਪ੍ਰਭਾਵਿਤ ਨਹੀਂ ਹੋ ਸਕਿਆ, ਇਹ ਉਹਦੀਆਂ ਮਿਸਾਲਾਂ ਦੇ ਰਹੇ ਨੇ। ਇਹ ਕਹਿ ਰਹੇ ਨੇ ਜੀ ਤੁਸੀਂ ਆਨੰਦ ਪਰਬਤ ਜਾਂ ਆਨੰਦ ਵਿਹਾਰ ਦੇ ਵਿੱਚ ਜਿਹੜੇ ਬੰਦੇ ਬਾਹਰ ਯੂਪੀ ਵਿਹਾਰ ਦੇ ਜਾਣ ਵਾਲੇ ਨੇ ਰਸ਼ ਕੀਤਾ ਸੀ ਉਹ ਵੀ ਰਸ਼ ਸੀ ਅਤੇ ਮਰਕਜ਼ ਵਿੱਚ ਵੀ ਰਸ਼ ਸੀ, ਤਾਂ ਰਸ਼ ਔਰ ਰਸ਼ 'ਚ ਕੀ ਫਰਕ ਹੈ? ਸਵਾਲ ਇਹ ਹੈ ਕਿ ਮਰਕਜ਼ ਦੇ ਵਿੱਚੋਂ ਜਾਣ ਵਾਲੇ ਲੋਕਾਂ ਨੇ ਕਿਉਂ ਨਹੀਂ ਆਪਣੇ ਆਪ ਨੂੰ ਸਰੈਂਡਰ ਕਰਕੇ ਸਰਕਾਰ ਦੇ ਸਾਹਮਣੇ ਪੇਸ਼ ਕੀਤਾ ਕਿ ਠੀਕ ਹੈ ਜੀ ਸਾਨੂੰ ਚੈੱਕ ਕਰ ਲਓ? ਪਰ ਇਹਦੇ 'ਚ ਉਲਟਾ ਆਇਆ ਜੀ ਕੰਮ ਕਿ ਜਿਹੜੇ ਲੋਕ ਮਸਜਿਦ ਵਿੱਚ ਦੇਖੋ ਲੋਕ ਕਰਕੇ ਰੱਖੇ ਹੋਏ ਸੀ, ਕੁਛ ਲੋਕ ਉੱਥੋਂ ਅਗਰ ਸਰਕਾਰ ਨੇ ਬੇਨਕਾਬ ਕੀਤੇ ਨੇ ਉਹਨਾਂ ਨੂੰ ਫੜਿਆ ਅਤੇ ਉਹ ਰਸਤੇ 'ਚ ਥੁੱਕਦੇ ਜਾ ਰਹੇ ਨੇ, ਉਹ ਜਿਵੇਂ ਫੈਲਾਉਣ ਦਾ ਕੰਮ ਕਰ ਰਹੇ ਨੇ। ਦੇਖੋ ਥੁੱਕਣਾ ਇਹ ਤਾਂ ਕਿਹਾ ਜਾ ਰਿਹਾ ਹੈ ਕਿ ਕਰੋਨਾ ਵਾਇਰਸ ਦੇ ਫੈਲਣ ਦਾ ਜਿਹੜਾ ਸਭ ਤੋਂ ਵੱਡਾ ਰੀਜ਼ਨ ਹੈ, ਸਭ ਤੋਂ ਵੱਡਾ ਜਿਹੜਾ ਉਹਦਾ ਥ੍ਰਸਟ ਹੈ, ਉਹ ਸਾਧਨ ਹੈ, ਉਹ ਥੁੱਕ ਹੈ। ਔਰ ਜਿਹੜੇ ਲੋਕ ਪੁਲਿਸ ਦੁਆਲਿਆਂ ਦੇ ਉੱਪਰ ਥੁੱਕਦੇ ਪਏ ਹੈ ਔਰ ਸੜਕ ਦੇ ਉੱਪਰ ਥੁੱਕਦੇ ਪਏ ਹੈ, ਉਹਨਾਂ ਦੀ ਮਾਨਸਿਕਤਾ ਇਹ ਦੱਸਦੀ ਹੈ ਕਿ ਉਹ ਵਾਇਰਸ ਫੈਲਾਉਣ ਦੀ ਮਾਨਸਿਕਤਾ ਦਾ ਸ਼ਿਕਾਰ ਨੇ ਔਰ ਉਹ ਇਸ ਦੇਸ਼ ਨੂੰ ਆਪਣਾ ਦੇਸ਼ ਨਹੀਂ ਮੰਨਦੇ, ਉਹ ਇਸ ਮੁਲਕ ਨੂੰ ਆਪਣਾ ਮੁਲਕ ਨਹੀਂ ਮੰਨਦੇ। ਉਹਨਾਂ ਦਾ ਇੱਕੋ ਹੀ ਇੱਕ ਮਕਸਦ ਹੈ ਕਿ ਜੋ ਧਰਮ ਦੀ ਫੀਮ ਖੁਆ ਕੇ ਕਹਿ ਤਾ ਗਿਆ ਉਹਨੂੰ ਪੂਰਾ ਕਰਨਾ ਵੈ। ਇਹ ਉਹਨਾਂ ਅੱਤਵਾਦੀਆਂ ਨਾਲੋਂ ਵੀ ਜ਼ਿਆਦਾ ਖਤਰਨਾਕ ਨੇ ਜਿਹੜੇ ਬੰਦੂਕ ਲੈ ਕੇ ਬੰਬਈ ਦੇ ਵਿੱਚ ਕਾਂਡ ਕਰ ਗਏ। ਘੱਟੋ ਘੱਟ ਉਹਨਾਂ 'ਚ ਬੰਦੂਕ ਤਾਂ ਨਜ਼ਰ ਆਉਂਦੀ ਸੀ, ਉਹਨਾਂ ਤੋਂ ਬੰਦਾ ਬਚ ਤਾਂ ਸਕਦਾ ਸੀ, ਲੇਕਿਨ ਇਹ ਜਿਹੜਾ ਮੂੰਹ ਦੇ ਵਿੱਚ ਬੰਬ ਲੈ ਕੇ ਤੁਰੇ ਫਿਰਦੇ ਹੈ ਔਰ ਥੁੱਕਾਂ ਦੇ ਰੂਪ ਦੇ ਵਿੱਚ ਹੀ ਇਹ ਉਹਨੂੰ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ, ਇਹ ਤੋਂ ਉਹਨਾਂ ਦੀ ਮਾਨਸਿਕਤਾ ਜਗਜਾਰ ਹੁੰਦੀ ਹੈ ਕਿ ਇਹਨਾਂ ਦੀ ਮਾਨਸਿਕਤਾ ਆਤੰਕਵਾਦੀਆਂ ਵਾਲੀ ਮਾਨਸਿਕਤਾ। ਅੱਛਾ, ਜਿਵੇਂ ਤੁਸੀਂ ਹੁਣ ਗੱਲ ਕੀਤੀ ਲੋਕ ਰਾਜ ਦੀ ਕਿ ਸਾਡੇ ਲੋਕ ਰਾਜ ਸਭ ਤੋਂ ਵੱਡਾ ਲੋਕਤੰਤਰ ਹੈ ਔਰ ਇਹਦੀ ਦੁਹਾਈ ਦੇ ਕੇ ਇੱਥੇ ਲੋਕਤੰਤਰ ਦਾ ਸਭ ਤੋਂ ਜ਼ਿਆਦਾ ਘਾਣ ਕੀਤਾ ਜਾ ਰਿਹਾ, ਇੱਥੇ ਉਹ ਕੰਮ ਕੀਤਾ ਜਾ ਰਿਹਾ ਕਿ ਜਨਤਾ ਨੂੰ ਜਨਤਾ ਦੇ ਨਾਂ 'ਤੇ ਪਰੇਸ਼ਾਨ ਕੀਤਾ ਜਾ ਰਿਹਾ। ਤੋ ਕਿਤੇ ਨਾ ਕਿਤੇ ਜਦੋਂ ਅਸੀਂ ਦੇਖਦੇ ਇਸ ਤੋਂ ਉਲਟ ਚਾਈਨਾ ਦੇਖਦੇ ਹਾਂ, ਚਾਈਨਾ 'ਚ ਜਿਹੜੀ ਡਿਕਟੇਟਰਸ਼ਿਪ ਉੱਥੇ ਜਿਸ ਢੰਗ ਨਾਲ ਕੰਮ ਕੀਤਾ ਜਾਂਦਾ, ਦੇਖੋ ਜਿਹਦੀ ਤੁਸੀਂ ਟੁਕੜੇ ਟੁਕੜੇ ਗੈਂਗ ਦੀ ਗੱਲ ਕਰਦੇ ਹਾਂ, ਅਖੌਤੀ ਸੈਕੂਲਰ ਦੀ ਗੱਲ ਕਰਦੇ ਹਾਂ, ਇਹਨਾਂ ਦਾ ਜਦੋਂ ਵੀ ਕੋਈ ਗੱਲ ਕਰਦੇ ਆ ਇਹ ਚਾਈਨਾ ਦੀਆਂ ਮਿਸਾਲਾਂ ਦੇ ਕੇ ਗੱਲ ਕਰਦੇ ਹੁੰਦੇ ਆ ਅਤੇ ਕਿਤੇ ਨਾ ਕਿਤੇ ਕਈ ਵਾਰੀ ਇਹ ਕਹਿੰਦੇ ਜੀ ਚਾਈਨਾ ਵਰਗਾ ਸਿਸਟਮ ਲਾਗੂ ਕਰ ਦਈਏ, ਅਤੇ ਅਗਰ ਕੀ ਤੁਹਾਨੂੰ ਤੁਸੀਂ ਨਹੀਂ ਮਹਿਸੂਸ ਕਰਦੇ ਕਿ ਇਹ ਦੇਸ਼ ਨੂੰ ਅੱਜ ਇੱਕ ਐਸੇ ਜਿਹੇ ਸਖ਼ਤ ਰੂਲ ਦੀ ਜ਼ਰੂਰਤ ਹੈ ਜਿੱਥੇ ਆਹ ਜਿਹੜੇ ਅਖੌਤੀ ਸੈਕੂਲਰ ਲੋਕ ਨੇ ਅਤੇ ਇਹਨਾਂ ਨੂੰ ਥੋੜ੍ਹਾ ਜਿਹਾ ਸਬਕ ਸਿਖਾਉਣ ਲਈ ਜਾਂ ਕੁਛ ਕਰਨ ਦੀ ਜ਼ਰੂਰਤ ਪੈ ਸਕਦੀ ਹੈ ਜਾਂ ਕੋਈ ਲੋਕਤੰਤਰ ਦਾ ਜਿਹੜਾ ਕੁਛ ਸਿਸਟਮ ਹੈ ਇਹਦੇ 'ਚ ਕੁਝ ਵਿਚਾਰ ਕਰਨ ਦੀ ਲੋੜ ਹੈ? ਦੇਖੋ ਜੀ, ਲੋਕਤੰਤਰ ਦਾ ਮਤਲਬ ਇਹ ਨਹੀਂ ਹੈ ਕਿ ਧਰਮ ਦੇ ਨਾਂ ਦੇ ਉੱਪਰ ਇਸ ਕਿਸਮ ਦੀਆਂ ਬਦਤਮੀਜ਼ੀਆਂ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਜਾਂ ਇਸ ਕਿਸਮ ਦੀਆਂ ਸਾਜ਼ਿਸ਼ਾਂ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਅਗਰ ਧਰਮ ਦੇ ਨਾਂ 'ਤੇ ਕੋਈ ਵੀ ਵਿਅਕਤੀ ਅਗਰ ਇਸ ਕਿਸਮ ਦੀ ਹਰਕਤ ਕਰਦਾ ਵਾ ਜਿਹਦੇ ਨਾਲ ਉਹਦਾ ਐਂਟੀ ਨੈਸ਼ਨਲ ਪ੍ਰੋਪੇਗੰਡਾ ਔਰ ਐਂਟੀ ਨੈਸ਼ਨਲ ਫੇਸ ਸਾਹਮਣੇ ਆ ਜਾਏ, ਉਹਦਾ ਨਾਲ ਆਤੰਕਵਾਦੀਆਂ ਵਾਲਾ ਵਿਵਹਾਰ ਹੋਣਾ ਚਾਹੀਦਾ, ਉਹਦੇ ਨਾਲ ਸਾਮਾਨਿਆ ਵਿਵਹਾਰ ਨਹੀਂ ਹੋਣਾ ਚਾਹੀਦਾ, ਉਹ ਸਾਮਾਨਿਆ ਲੋਕ ਨਹੀਂ ਹੈ। ਔਰ ਉਹ ਲੋਕ ਇਸ ਗੱਲ ਨੂੰ ਨਹੀਂ ਸਮਝ ਪਾ ਰਹੇ ਕਿ ਤਬਲੀਗੀ ਜਮਾਤ ਦੇ ਜਿਹੜੇ ਟ੍ਰੇਨਡ ਲੋਕ ਨੇ ਜਿਹੜੇ ਕਥਿਤ ਤੌਰ 'ਤੇ ਕੁਰਾਨ ਦੀ ਸ਼ਿਕਸ਼ਾ ਲੈ ਕੇ ਜਾਂਦੇ ਆ ਔਰ ਕੁਰਾਨ ਕਿੱਦਾਂ ਪੜ੍ਹਨੀ ਉਹ ਸਿਖਾਉਂਦੇ ਆ, ਉਹ ਜਾ ਕੇ ਆਪਣੀ ਕਮਿਊਨਿਟੀ ਨੂੰ ਹੀ ਬਰਬਾਦ ਕਰਨਗੇ, ਮਾਰਨਗੇ, ਕਿਉਂਕਿ ਕੋਈ ਦੂਜੀ ਕਮਿਊਨਿਟੀ ਦਾ ਉਹਨਾਂ ਦੇ ਕੋਲੋਂ ਕੁਰਾਨ ਵਾਸਤੇ ਸ਼ਿਕਸ਼ਾ ਲੈਣ ਨਹੀਂ ਜਾਣ ਵਾਲਾ।
ਇਹ ਮਸਜਿਦਾਂ 'ਚ ਜਾਣਗੇ ਤਾਂ ਮਸਜਿਦਾਂ ਆਉਣਗੇ ਕਿ ਆਉਣਗਾ ਆਏਗਾ ਕੌਣ? ਮੁਸਲਮਾਨ ਹੀ ਆਉਣਗੇ ਔਰ ਮੁਸਲਮਾਨ ਹੀ ਮਰਨਗੇ। ਇਹ ਆਪਣੀਆਂ ਲਾਸ਼ਾਂ ਦਾ ਢੇਰ ਲਾ ਕੇ ਹਿੰਦੁਸਤਾਨ ਦੀ ਸਰਕਾਰ ਦੇ ਸਾਹਮਣੇ ਐਡੀ ਵੱਡੀ ਚੁਣੌਤੀ ਖੜਾ ਕਰਨਾ ਚਾਹੁੰਦੇ ਹੈ ਤਾਂ ਕਿ ਇਹ ਬਿਮਾਰੀ ਲਾਸ਼ਾਂ ਤੋਂ ਫੈਲੇ, ਗੰਦਗੀ ਤੋਂ ਫੈਲੇ, ਸਮੈਲ ਤੋਂ ਫੈਲੇ, ਥੁੱਕ ਤੋਂ ਫੈਲੇ ਔਰ ਪੂਰੇ ਦੇਸ਼ ਨੂੰ ਬਰਬਾਦ ਕਰਕੇ ਰੱਖਦੇ। ਇਹ ਲੋਕ ਆਪਣੀ ਮਾਨਸਿਕਤਾ ਜਿਹੜੀ ਹੈ, ਜਿਹੜੀ ਮੌਤ ਦੀ ਮਾਨਸਿਕਤਾ ਲੈ ਕੇ ਚੱਲਦੇ ਹੈ, ਇਹ ਲੋਕ ਇਹਨਾਂ ਲੋਕਾਂ ਨੂੰ ਸਿਖਾਇਆ ਕੀ ਜਾਂਦਾ ਹੈ ਕਿ ਮੌਤ ਤੋਂ ਬਾਅਦ ਜੰਨਤ ਹੈ। ਦੂਜੇ ਧਰਮਾਂ 'ਚ ਜੀਵਨ ਦਾ ਫਲਸਫਾ ਦਿੱਤਾ ਜਾਂਦਾ ਵੈ, ਇਹਨਾਂ ਨੂੰ ਜਿਹੜੀ ਸ਼ਿਕਸ਼ਾ ਦਿੱਤੀ ਜਾਂਦੀ ਹੈ ਮੌਤ ਹੈ, ਅਤੇ ਜਿਹੜੇ ਲਈ ਮੌਤ ਨੂੰ ਫਿਰਦੇ ਪਏ ਹੈ ਉਹਨਾਂ ਦੇ ਉੱਪਰ ਉਹਨਾਂ 'ਤੇ ਤੁਸੀਂ ਕੀ ਭਰੋਸਾ ਕਰ ਸਕਦੇ ਹੋ? ਨਹੀਂ, ਪਰ ਇੱਕ ਗੱਲ ਠੀਕ ਹੈ ਮੌਤ ਜਿਹੜੇ ਨਾਲ ਬੰਨੀ ਫਿਰਦੇ, ਕਦੇ ਬੰਬ ਬੰਨ ਕੇ ਆ ਜਾਂਦੇ, ਕਦੇ ਬਿਮਾਰੀ ਬੰਨ ਕੇ ਆ ਜਾਂਦੇ ਆ, ਔਰ ਮੈਂ ਸਮਝਦਾ ਜਿਹੜੇ ਪ੍ਰਮੋਟ ਕਰ ਰਹੇ ਲੋਕ ਜਿਹੜੇ ਉਹਨੂੰ ਕਿਸ ਤਰ੍ਹਾਂ ਕਿਤੇ ਸਪੋਰਟ ਕਰ ਰਹੇ ਨੇ, ਕਿਤੇ ਇਸ ਤਰ੍ਹਾਂ ਦਾ ਨਹੀਂ ਲੱਗਦਾ ਕਿ ਵੈਸੇ ਅਸਲ ਦੁਸ਼ਮਣ ਉਹਨਾਂ ਦੇ ਉਹੀ ਉਹਨਾਂ ਦੇ ਮਰਵਾਣ ਹੀ ਤੁਰੇ ਹੋਏ ਆ? ਬਿਲਕੁਲ, ਉਹ ਮਰਵਾਣ ਵਾਸਤੇ ਤੁਰੇ ਹੋ ਜਿਹੜਾ ਮੁੱਲਾ ਸੀ, ਜਦ ਪਰਸੋਂ ਕਹਿ ਰਿਹਾ ਸੀ ਬੜੀ ਜ਼ੋਰ ਜ਼ੋਰ ਨਾਲ ਕਿ ਡਾਕਟਰ ਕੋਲ ਨਾ ਜਾਓ, ਅੱਲਾ ਨਾਰਾਜ਼ ਹੋਏਗਾ, ਮਸਜਿਦਾਂ 'ਚ ਆਓ, ਇਹ ਸਰਕਾਰਾਂ ਦੀ, ਇਹ ਅਮਰੀਕਾ ਦੀ, ਇਹ ਯੂਰਪ ਦੀ ਚਾਲ ਹੈ ਮੁਸਲਮਾਨਾਂ ਨੂੰ ਅਲੱਗ ਅਲੱਗ ਕਰਨ ਦੀ, ਤੁਸੀਂ ਇਕੱਠੇ ਹੋਵੋ, ਇੱਕ ਥਾਲੀ 'ਚ ਖਾਓ। ਉਹਦਾ ਅੱਜ ਬਿਆਨ ਆ ਗਿਆ ਕਿ ਮੈਂ ਤਾਂ ਖੁਦ ਆਪਣੇ ਆਪ ਨੂੰ ਕੁਆਰੰਟਾਈਨ ਕੀਤਾ ਹੈ ਔਰ ਮੈਂ ਤਾਂ ਡਾਕਟਰ ਸਲਾਹ ਦਿਆਂਗਾ ਡਾਕਟਰ ਕੋਲ ਜਾਓ। ਅੱਜ ਪਲਟ ਗਏ ਕਿਉਂਕਿ ਕਰਤੂਤ ਸਾਹਮਣੇ ਆ ਗਈ, ਨੰਗੇ ਹੋ ਗਏ ਨੇ ਲੋਕ। ਲੇਕਿਨ ਸੰਧੂ ਸਾਹਿਬ, ਇਹ ਗੱਲ ਤੁਹਾਨੂੰ ਦੱਸਾਂ ਮੈਂ, ਇਸ ਕਿਸਮ ਦੀ ਬਦਤਮੀਜ਼ ਨੂੰ ਮੁਲਕ 'ਚ ਬਰਦਾਸ਼ਤ ਨਹੀਂ ਕੀਤਾ ਜਾਣਾ ਚਾਹੀਦਾ, ਇਹਨੂੰ ਬਹੁਤ ਸਖਤੀ ਨਾਲ ਨਿਪਟਣਾ ਚਾਹੀਦਾ। ਅੱਛਾ, ਇੱਕ ਚੀਜ਼ ਦੱਸੋ, ਕੁਝ ਸਮਾਂ ਪਹਿਲਾਂ ਦੇਖੋ ਸਾਡੇ ਸਿੱਖ ਸਮਾਜ ਵਿੱਚ ਖਾਸ ਤੌਰ 'ਤੇ ਗੱਲ ਮੰਨਿਆ ਜਾਂਦਾ ਕਿ ਅਸੀਂ ਕਿਸੇ ਨਾਲ ਭੇਦਭਾਵ ਨਹੀਂ ਕਰਦੇ। ਹਾਂ, ਕੁਝ ਲੋਕ ਐਸੇ ਵੀ ਨੇ ਜਿਹੜੇ ਸਿਰਫ ਇਹ ਸਾਬਤ ਕਰਨ ਲਈ ਕਿ ਭਾਈ ਅਸੀਂ ਭੇਦਭਾਵ ਨਹੀਂ ਕਰਦੇ, ਖਾਸ ਤੌਰ 'ਤੇ ਜਿਹੜੇ ਇਸਲਾਮ ਨੂੰ ਮੰਨਣ ਵਾਲੇ ਲੋਕ ਨੇ ਜਿਨ੍ਹਾਂ ਨੇ ਟੋਪੀ ਪਹਿਨੀ ਹੈ ਜਾਂ ਕੁਝ ਇਸ ਤਰ੍ਹਾਂ ਦੇ ਜਿਹੜੇ ਖਾਸ ਚਿਹਰੇ ਨੇ ਉਹਨਾਂ ਨਾਲ ਲੈ ਕੇ ਉਹਨਾਂ ਨੂੰ ਕਲਾਵੇ 'ਚ ਲੈ ਕੇ ਇਸ ਤਰ੍ਹਾਂ ਜਿਹੜਾ ਉਹ ਦਿਖਾਵਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜਿਹੜੀ ਇਹੋ ਜਿਹੀ ਚੀਜ਼ ਸਾਹਮਣੇ ਆਈ ਹੈ ਉਹ ਸਾਡੇ ਜਿਹੜੇ ਬਾਕੀ ਭਾਈਚਾਰੇ ਵੀ ਹੈ ਜਿਹੜੇ ਕਿ ਇੱਕ ਭਾਈਚਾਰਕ ਸਾਂਝ ਵਜੋਂ ਇੱਕ ਚੰਗਾ ਜਿਹੜੀ ਚੀਜ਼ ਪੇਸ਼ ਕਰਨਾ ਚਾਹੁੰਦੇ ਆ ਅਤੇ ਉਹਨਾਂ ਲਈ ਵੀ ਅੱਗੇ ਚੁਣੌਤੀ ਬਣ ਗਿਆ? ਅਸੀਂ ਸਾਰੇ ਮੁਸਲਮਾਨਾਂ ਨੂੰ ਗਲਤ ਨਹੀਂ ਕਹਿੰਦੇ। ਇਹ ਤਬਲੀਗੀ ਜਮਾਤ ਵਾਲੇ ਨੇ ਹਰਕਤ ਕੀਤੀ ਹੈ, ਇਹਨਾਂ ਦੀ ਬਹੁਤ ਵੱਡੀ ਗਿਣਤੀ ਹੈ, 155 ਮੁਲਕਾਂ 'ਚ ਫੈਲੇ ਹੋਏ ਨੇ, ਹਰ ਸਟੇਟ ਦੇ ਵਿੱਚ ਇਹਨਾਂ ਦੇ ਬੰਦੇ ਕੰਮ ਕਰਦੇ ਪਏ ਨੇ, ਬਹੁਤ ਵੱਡਾ ਨੈਟਵਰਕ ਹੈ। ਔਰ ਜਿੱਦਾਂ ਕਿ ਵਿਕੀਲੀਕਸ ਨੇ ਕਿਹਾ ਸੀਗਾ ਕਿ ਇਹ ਅਲਕਾਇਦਾ ਦੇ ਫਰੰਟਰ ਨੇ, ਉਹਨਾਂ ਦਾ ਇੱਕ ਐਸਾ ਸੰਗਠਨ ਹੈ ਜਿਹੜਾ ਕਿ ਉਹਨਾਂ ਵਾਸਤੇ ਤਿਆਰ ਕਰਦਾ, ਪੌਦ ਤਿਆਰ ਕਰਦਾ ਤਾਂ ਕਿ ਅੱਤਵਾਦੀ ਬਣਨ ਦੀ ਟ੍ਰੇਨਿੰਗ ਲੈ ਸਕਣ, ਮਾਨਸਿਕ ਤੌਰ 'ਤੇ ਉਹਨੂੰ ਹੌਲੀ ਹੌਲੀ ਤਿਆਰ ਕਰਦੇ ਆ। ਰਿਕਰੂਟਿੰਗ, ਇੱਕ ਰਿਕਰੂਟਿੰਗ ਹੈ, ਇਹਨਾਂ ਦੇ ਉੱਪਰ ਪਾਬੰਦੀ ਲੱਗਣੀ ਚਾਹੀਦੀ ਹੈ। ਔਰ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ, ਬਹੁਤ ਦੇਰ ਹੋ ਗਈ ਹੈ, ਲੋਕ ਨਹੀਂ ਮੰਨਦੇ ਪਏ ਕਰਫਿਊ ਨੂੰ, ਔਡਰ ਨੂੰ, ਲੋਕ ਨਹੀਂ ਪਰਵਾਹ ਕਰ ਰਹੇ ਕਰੋਨਾ ਦੀ ਐਡੀ ਵੱਡੀ ਖਤਰੇ ਦੀ, ਅਤੇ ਮੈਂ ਸਰਕਾਰ ਨੂੰ ਅਪੀਲ ਕਰਨਾ ਚਾਹਾਂਗਾ ਕਿ 10 ਦਿਨ ਹੋ ਗਏ ਹੈ ਕਰਫਿਊ ਲੱਗਿਆਂ ਨੂੰ, ਥੋੜ੍ਹੀ ਸਖਤੀ ਕੀਤੀ ਜਾਏ, ਵਿਵਸਥਾ ਕੀਤੀ ਜਾਏ ਔਰ CRP ਔਰ ਫੌਜ ਨੂੰ ਵੀ ਤੈਨਾਤ ਕੀਤਾ ਜਾਏ ਤਾਂ ਕਿ ਕਰਫਿਊ ਦਾ ਸਖਤੀ ਨਾਲ ਪਾਲਣ ਹੋ ਸਕੇ। ਅਸੀਂ ਬਚਾਂਗੇ ਤਾਂ ਹੀ ਜੇ ਅਸੀਂ ਅੰਦਰ ਆਵਾਂਗੇ, ਜੇ ਅਸੀਂ ਇਕਾਂਤ 'ਚ ਰਵਾਂਗੇ, ਜੇ ਅਸੀਂ ਬਾਹਰ ਘੁੰਮਾਂਗੇ, ਇਹ ਪ੍ਰਸ਼ਾਦ ਮਿਲੇਗਾ ਔਰ ਪ੍ਰਸ਼ਾਦ ਦੇਣ ਵਾਲੇ ਬੰਬ ਜਿਹੜੇ ਹੈ ਇਸ ਸਮਾਜ ਵਿੱਚ ਵੱਖ ਵੱਖ ਰੂਪਾਂ 'ਚ ਤੁਰੇ ਫਿਰਦੇ ਪਏ। ਮੁੱਕਦੀ ਗੱਲ ਜੀ ਕਿ ਸਰਕਾਰ ਨੂੰ ਹੋਰ ਸਖਤ ਕਦਮ ਜਿਹੜੇ ਚੁੱਕਣ ਦੀ ਜ਼ਰੂਰਤ ਪੈ ਗਈ ਹੈ ਕਿ ਉਹ ਹਾਲਾਤ ਜਿਹੜੇ ਹੈ ਨੇ ਦੇਸ਼ ਦੀਆਂ ਜਿਹੜੀਆਂ ਵਿਰੋਧੀ ਦੁਸ਼ਮਣ ਜਮਾਤ ਨੇ ਜਿਹੜੇ ਦੁਸ਼ਮਣ ਦੇਸ਼ ਨੇ ਉਹ ਬਹੁਤ ਵੱਡੀਆਂ ਸਾਜ਼ਿਸ਼ਾਂ ਕਰਦੇ ਕਿਤੇ ਨਾ ਕਿਤੇ ਨਜ਼ਰ ਆਉਂਦੇ ਨੇ ਔਰ ਉਮੀਦ ਕਰਾਂਗੇ ਕਿ ਇਸ ਗੱਲਬਾਤ ਤੋਂ ਬਾਅਦ ਸਰਕਾਰ ਜਿਹੜੀ ਇਸ ਪਾਸੇ ਹੋਰ ਗੰਭੀਰਤਾ ਨਾਲ ਸੋਚੇਗੀ ਔਰ ਸਖਤ ਤੋਂ ਸਖਤ ਕਦਮ ਚੁੱਕੇਗੀ। ਬਹੁਤ ਬਹੁਤ ਧੰਨਵਾਦ ਜੀ। ਸ਼ੁਕਰੀਆ।